ਸਤਿ ਸ਼੍ਰੀ ਅਕਾਲ ਜੀ, ਨਿਊਜ਼ 26 ਦੇਖਣ ਵਾਲਿਆਂ ਦਾ ਸਵਾਗਤ ਕਰਦੇ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਅਮਿਤ ਕੁਮਾਰ ਛਾਬੜਾ ਜੀ। ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਮੈਮ, ਨਿਊਜ਼ 26 'ਚ ਵੈਲਕਮ ਹੈ। ਥੈਂਕ ਯੂ ਮੈਮ। ਸਰ, ਜਿਵੇਂ ਦਿਵਾਲੀ ਦਾ ਤਿਉਹਾਰ ਆ ਰਿਹਾ, ਦਿਵਾਲੀ 'ਤੇ ਤੁਸੀਂ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦਿਓਗੇ? ਮੈਂ ਅਮਿਤ ਕੁਮਾਰ ਛਾਬੜਾ, ਸਬ ਬ੍ਰੋਕਰ ਮੋਤੀ ਲਾਲ ਓਸਵਾਲ ਫਾਈਨੈਂਸ਼ੀਅਲ ਸਰਵਿਸਿਜ਼ ਲਿਮਿਟਡ ਤੋਂ, ਮੇਰੇ ਵੱਲੋਂ ਸਾਰਿਆਂ ਨੂੰ ਦਿਵਾਲੀ ਦੀਆਂ ਬਹੁਤ ਬਹੁਤ ਢੇਰ ਸਾਰੀਆਂ ਸ਼ੁਭਕਾਮਨਾਵਾਂ। ਵਿਸ਼ਿਜ਼ ਆਲ ਵੈਰੀ ਵੈਰੀ ਐਂਡ ਪ੍ਰੋਸਪੈਰਸ ਹੈਪੀ ਦਿਵਾਲੀ। ਸਭ ਨੂੰ ਵਿਸ਼ਵਕਰਮਾ ਡੇ ਦੀਆਂ ਬਹੁਤ ਢੇਰ ਸਾਰੀਆਂ ਮੁਬਾਰਕਾਂ, ਅਤੇ ਸਾਡੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਮੇਰੇ ਵੱਲੋਂ। ਥੈਂਕ ਯੂ ਆਲ ਆਫ ਯੂ। ਬਾਕੀ ਇੱਕ ਹੋਰ ਮੈਸੇਜ ਦੇਣਾ ਚਾਹੂੰਗਾ ਕਿ ਜਿਹੜੇ ਇਸ ਸਰਕਾਰ ਦੀ ਗਾਈਡਲਾਈਨਸ ਆ ਰਹੀਆਂ ਨੇ ਆਪਣੇ ਫਾਇਰ ਕ੍ਰੈਕਰਸ ਵਿੱਚ, ਕਿ ਫਾਇਰ ਕ੍ਰੈਕਰ ਘੱਟ ਕਰੋ, ਪੋਲਿਊਸ਼ਨ ਨੂੰ ਥੋੜ੍ਹਾ ਜਿਹਾ ਰਹਿਤ ਰੱਖੋ, ਆਪਣੀ ਗ੍ਰੀਨ ਦਿਵਾਲੀ ਮਨਾਓ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਕਹਿ ਰਹੇ ਹਾਂ ਕਿ ਪਟਾਕੇ ਬਿਲਕੁਲ ਘੱਟ ਚਲਾਓ। ਜਿੰਨੇ ਪੈਸੇ ਤੁਸੀਂ ਆਪਣੇ ਪਟਾਕਿਆਂ 'ਤੇ ਵੇਸਟ ਕਰਦੇ ਹੋ, ਕੁਛ ਵੀ ਕਰਦੇ ਹੋ, ਉਹ ਕਿਸੇ ਗਰੀਬ ਦੀ ਮਦਦ ਕਰੋ। ਸਰਦੀਆਂ ਦਾ ਮੌਸਮ ਆ ਰਿਹਾ, ਉਹਨਾਂ ਨੂੰ ਕੁਛ ਵੀ ਕੁਛ ਦਾਨ ਕਰੋ, ਕੱਪੜੇ ਵਗੈਰਾ ਦਿਓ, ਉਹ ਥੋੜ੍ਹੇ ਜ਼ਿਆਦਾ ਕੰਮ 'ਚ ਲੱਗਣਗੇ। ਬਸ ਮੇਰੇ ਵੱਲੋਂ ਇਹੀ ਮੈਸੇਜ ਹੈ ਜੀ। ਨਿਊਜ਼ 26 ਨੂੰ ਟਾਈਮ ਦੇਣ ਲਈ ਧੰਨਵਾਦ ਸਰ। ਥੈਂਕ ਯੂ ਮੈਮ। ਨਿਊਜ਼ 26 ਦੇਖਣ ਵਾਲਿਆਂ ਦਾ ਧੰਨਵਾਦ। ਮੈਂ ਰਿਤੂ ਸਿੰਘ, ਕੈਮਰਾਮੈਨ ਬੁੱਟਾ ਲੱਦੜ ਖੰਨਾ।